ਹਾਂਜੀ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ। ਟਾਈਟਲ ਤੇ ਤੁਸੀਂ ਵੇਖ ਲੈਣਾ ਯਾਰ, ਹੈ ਨਾ, ਕਿਉਂਕਿ ਬਿਲਕੁਲ ਸਹੀ ਗੱਲ ਕਹੀ ਆ ਕਿ ਮੈਂ ਯਾਰ 30+ ਵੀਡੀਓ ਮਤਲਬ ਕਿ ਪਾ ਚੁੱਕਾ ਹੋਇਆ ਵਾਂ ਇਹਦੇ ਚੈਨਲ 'ਤੇ। ਪਰ ਹੁਣ ਜਾ ਕੇ ਸਮਝ ਲੱਗੀ ਹੈ ਕਿ ਮੋਟੋ ਵਲੋਗ ਕਿੱਦਾਂ ਮਤਲਬ ਕੀ ਹਿਸਾਬ ਕਿਤਾਬ ਕਿੱਦਾਂ ਗਰੋ ਅਪ ਕਰ ਸਕਦੇ ਹਾਂ। ਮੈਂ ਨਹੀਂ ਕਹਿੰਦਾ ਕਿ ਯਾਰ ਮੈਂ 30 ਵੀਡੀਓ ਜਿਹੜੀਆਂ ਹੈਗੀਆਂ ਮੈਂ ਗਲਤ ਪਾਈਆਂ, ਨਹੀਂ, ਵਧੀਆ ਪਾਈਆਂ, ਆਪਣਾ ਪੂਰਾ ਐਫਰਟ ਲਾਇਆ, ਸਾਰਾ ਕੁਛ ਕੀਤਾ, ਪਰ ਸਿੱਖਣ ਨੂੰ ਮਿਲਿਆ ਯਾਰ ਤੋਂ 30 ਵੀਡੀਓ ਦਾ ਕਿ ਜਲਦੀ ਸਿੱਖਣ ਨੂੰ ਮਿਲ ਗਿਆ। ਸਹੀ ਗੱਲ ਤੁਹਾਨੂੰ ਦੱਸਾਂ, ਕਿਉਂਕਿ ਮੈਂ ਕਈਆਂ ਦੇ ਵੀਡੀਓ ਵੇਖੀਆਂ ਵਾ, ਕਈਆਂ ਨੂੰ 500 ਵੀਡੀਓ ਪਾ ਕੇ ਸਮਝ ਲੱਗਦੀ ਪਈ, ਕਈਆਂ ਨੂੰ 1000 ਵੀਡੀਓ ਪਾ ਕੇ ਸਮਝ ਲੱਗਦੀ ਪਈ ਹੈ, ਠੀਕ ਹੈ ਕਿ ਨਹੀਂ, ਕਿ ਕੀ ਕਰਨਾ ਕੀ ਹੈ। ਕਿਉਂਕਿ ਯਾਰ ਇੱਕ ਅਗਰ ਜਿਹਨੇ ਮੋਟੋ ਵਲੋਗ ਸਟਾਰਟ ਕੀਤਾ ਵਾ ਜਾਂ ਕਿਸੇ ਹੋਰ ਨੇ ਆਪਣਾ ਚੈਨਲ ਸਟਾਰਟ ਕੀਤਾ ਵਾ, ਠੀਕ ਆ, ਵਿਊਜ਼ ਨਹੀਂ ਆ ਰਹੇ, ਇਹੀ ਚੀਜ਼ ਨੂੰ ਮਤਲਬ ਕਿ ਅੱਜ ਮੈਂ ਤੁਹਾਨੂੰ ਦੱਸੂੰਗਾ ਕਿ ਮਤਲਬ ਕਿ ਤੁਸੀਂ ਕਿੱਦਾਂ ਮਤਲਬ ਕਿ ਯਾਰ ਗਰੋ ਅਪ ਕਰ ਸਕਦੇ ਹੋ ਆਪਣੇ YouTube ਚੈਨਲ ਨੂੰ ਜਾਂ ਮੋਟੋ ਵਲੋਗਿੰਗ ਨੂੰ, ਠੀਕ ਆ। ਜਿਹੜੇ ਮੇਰੇ ਭਰਾ ਮੋਟੋ ਵਲੋਗ ਕਰਦੇ ਆ ਉਹਨਾਂ ਨੇ ਵੀ ਯਾਰ ਬੜਾ ਕੁਛ ਟਰਾਈ ਕੀਤਾ ਹੋਣਾ ਕਿ ਡਿਫਰੈਂਟ ਪਲੇਸ ਗਏ ਹੋਣੇ ਜਾਂ ਡਿਫਰੈਂਟ ਤਰ੍ਹਾਂ ਦੇ ਮਤਲਬ ਕਿ ਮਾਊਂਟਨ 'ਤੇ ਜਾ ਕੇ ਮੈਗੀਆਂ ਬਣਾ ਕੇ ਮਤਲਬ ਕਿ ਵੀਡੀਓ ਪਾਈਆਂ ਹੋਣੀਆਂ ਵਾ, ਹੈ ਨਾ। ਉਹ ਸਭ ਕੁਛ ਟਰਾਈ ਕਰ ਲੈਣਾ ਵਾ ਜਿਹੜੇ ਨਵੇਂ ਚੈਨਲ ਹੈਗੇ ਆ, ਠੀਕ ਆ, ਫਿਰ ਵੀ ਗਰੋ ਅਪ ਨਹੀਂ ਕਰ ਰਹੇ, ਠੀਕ ਆ। ਅਤੇ ਵੇਖੋ, ਸਭ ਤੋਂ ਪਹਿਲੇ ਤੁਸੀਂ ਯਾਰ ਵੇਖੋ, ਮੈਂ ਸਾਰਾ ਤੁਹਾਨੂੰ ਆਪਣਾ ਐਕਸਪੀਰੀਅੰਸ ਦੱਸਣਾ ਵਾ, ਠੀਕ ਆ। 30 ਵੀਡੀਓ ਦੇ ਅੰਦਰ ਮੈਂ ਕੀ ਸਿੱਖਿਆ ਮੈਂ ਉਹੀ ਤੁਹਾਨੂੰ ਦੱਸਣਾ ਵਾ, ਅਤੇ ਤੁਸੀਂ ਉਹਨੂੰ ਵੇਖ ਕੇ ਥੋੜ੍ਹਾ ਜਿਹਾ ਆਪਣਾ ਤਰੀਕਾ ਲਾ ਕੇ ਅਤੇ ਤੁਸੀਂ ਆਪਣਾ ਮਤਲਬ ਕਿ ਗਰੋ ਅਪ ਕਰ ਸਕਦੇ ਹੋ। ਸਭ ਤੋਂ ਪਹਿਲਾ ਤਰੀਕਾ ਇਹ ਹੈਗਾ ਵਾ ਕਿ ਕੰਟੀਨਿਊ ਮਤਲਬ ਕਿ ਵੀਡੀਓ ਅਪਲੋਡ ਕਰਨੀ ਹੈ ਹਰ ਰੋਜ਼। ਮਤਲਬ ਕਿ ਜਿੱਦਾਂ ਹੁਣ ਯਾਰ ਆਪਣਾ ਮੇਰਾ ਚੈਨਲ ਹੈਗਾ ਛੋਟਾ, ਠੀਕ ਆ, ਅਤੇ ਮੈਂ 2 ਮਿੰਟ ਦੀ ਜ਼ਿਆਦਾ ਤੋਂ ਜ਼ਿਆਦਾ 2 ਮਿੰਟ ਕੁਛ ਸੈਕਿੰਡ ਦੀ ਵੀਡੀਓ ਅਪਲੋਡ ਕਰਦਾ ਵਾਂ ਇਹ ਚੈਨਲ 'ਤੇ, ਤਾਂ ਕਿ ਯਾਰ ਕਿਉਂਕਿ ਹਜੇ ਉਹ ਸਬਸਕ੍ਰਾਈਬਰ ਨਹੀਂ ਹੈਗੇ ਮੇਰੇ ਕੋਲ, ਠੀਕ ਆ। ਹੁਣ ਹੀ ਮੈਂ ਵੱਡੀ ਵੀਡੀਓ ਬਣਾਊਂਗਾ ਅਤੇ ਕੀ ਹੋਏਗਾ ਉਹਦੇ ਨਾਲ ਕਿ ਯਾਰ ਹਜੇ ਨਵਾਂ ਚੈਨਲ ਹੈਗਾ ਵਾ, ਠੀਕ ਆ, ਅਤੇ ਨਹੀਂ ਬਣ ਸਕਦੀ ਗੱਲ, ਮਤਲਬ ਕਿ ਪਤਾ ਨਹੀਂ ਹੈਗਾ ਕਿ ਹੋਏਗਾ ਕਿ ਨਹੀਂ ਹੋਏਗਾ। ਹਾਂ, ਛੋਟੀ ਲੈਂਥ ਰੱਖਾਂਗਾ ਵੀਡੀਓ ਦੀ, ਅਤੇ ਜਿਹੜੇ ਮੇਰੇ ਆਡੀਅੰਸ ਨਵੀਂ ਆਏਗੀ, ਜਿਹੜੇ ਮੇਰੇ ਸਬਸਕ੍ਰਾਈਬਰ ਹੈਗੇ ਆ, ਠੀਕ ਹੈ, ਜੁੜ ਜਾਣਗੇ ਮੇਰੇ ਨਾਲ, ਅਤੇ ਚੈਨਲ ਮੇਰਾ ਗਰੋ ਅਪ ਹੋ ਸਕਦਾ ਵਾ। ਸਭ ਤੋਂ ਪਹਿਲੀ ਗੱਲ। ਦੂਜੀ ਗੱਲ ਇਹ ਹੈਗੀ ਆ ਕਿ ਜਿਹੜਾ ਤੁਹਾਡਾ ਚੈਨਲ ਹੈਗਾ ਵਾ ਕਿਸ ਬੇਸ 'ਤੇ ਹੈਗਾ ਵਾ, ਠੀਕ ਆ। ਐ ਨਹੀਂ ਕਿ ਯਾਰ ਤੁਹਾਡਾ ਚੈਨਲ ਜਿੱਦਾਂ ਮੇਰਾ ਚੈਨਲ ਹੈਗਾ ਮੋਟੋ ਵਲੋਗਿੰਗ 'ਤੇ, ਹੈ ਨਾ, ਅਤੇ ਮੈਂ ਮੋਟੋ ਵਲੋਗ ਦੀ ਹੀ ਵੀਡੀਓ ਬਣਾਉਣੀ ਹੈ, ਠੀਕ ਆ। ਅਤੇ ਆਪਣਾ ਜਿਹੜਾ ਚੈਨਲ ਦੀ ਕੈਟਾਗਰੀ ਜਿਹੜੀ ਮੈਂ ਸਿਲੈਕਟ ਕੀਤੀ ਹੋਈ ਆ, ਉਹ ਵੀ ਮਤਲਬ ਕਿ ਮੇਨ ਮੈਂ ਕਾਰ ਅਤੇ ਵਹੀਕਲ ਸਿਲੈਕਟ ਕੀਤੀ ਹੋਈ ਹੈ, ਠੀਕ ਹੈ। ਬਾਰ ਮੈਂ ਕੈਟਾਗਰੀ ਚੇਂਜ ਕਰਦਾ ਰਹਾਂਗਾ ਜਾਂ ਕਿਸੇ ਹੋਰ ਦੀ ਵੀਡੀਓ ਵੇਖ ਕੇ, ਗੇਮਿੰਗ ਵਾਲੇ ਦੀ, ਠੀਕ ਆ, ਵੇਖ ਕੇ, ਜਾਂ ਮਤਲਬ ਕਿ ਕਿਸੇ ਹੋਰ ਐਜੂਕੇਸ਼ਨ ਵੀਡੀਓ ਵੇਖ ਕੇ, ਅਤੇ ਮੈਂ ਮਤਲਬ ਕਿ ਆਪਣਾ ਜਿਹੜਾ ਮਾਈਂਡ ਜਿਹੜਾ ਡਿਵਰਟ ਕਰ ਲਾਂਗਾ ਕਿ ਨਹੀਂ ਯਾਰ ਉਹ ਬੰਦੇ ਦੇ ਵਿਊ ਆ ਰਹੇ ਆ 100K, ਠੀਕ ਆ, 1 ਮਿਲੀਅਨ ਤੱਕ ਪਹੁੰਚ ਰਿਹਾ ਵਾ, ਅਤੇ ਮੈਂ ਆਪਣੇ ਆਪ ਨੂੰ ਚੇਂਜ ਕਰ ਲੈਂਦਾ ਵਾ, ਮੋਟੋ ਵਲੋਗ ਨਾ ਕਰਦਾ ਵਾਂ, ਗੇਮਿੰਗ ਵਾਲਾ ਸ਼ੁਰੂ ਕਰ ਦੂੰਗਾ, ਠੀਕ ਆ। ਅਤੇ ਉਹਦੇ ਨਾਲ ਕੀ ਹੋਏਗਾ, ਉਹਦੇ ਨਾਲ ਇਹ ਹੋਏਗਾ ਕਿ ਅੱਧੀ ਆਡੀਅੰਸ ਜਿਹੜੀ ਹੈਗੀ ਆ ਤੁਹਾਡੀ, ਜਿਹੜੀ ਮਾੜੀ ਮੋਟੀ ਜੁੜੀ ਹੋਣੀ ਹੈ, ਉਹ ਮੋਟੋ ਵਲੋਗ ਵਾਲੀ ਹੋ ਜਾਣੀ ਹੈ, ਅਤੇ ਦੂਜੀ ਅੱਧੀ ਗੇਮਿੰਗ ਵਾਲੀ ਹੋ ਜਾਣੀ ਹੈ। ਅਤੇ ਉਹਦੇ ਨਾਲ ਕੀ ਹੋਣਾ, ਜਿਹੜਾ YouTube ਦਾ ਐਲਗੋਰਿਥਮ ਹੈਗਾ ਉਹਨੇ ਹੋ ਜਾਣਾ ਕਨਫਿਊਜ਼, ਉਹਨੇ ਕਹਿਣਾ ਯਾਰ ਬੰਦੇ ਦੀ ਵੀਡੀਓ ਮੈਂ ਕਿਹਨੂੰ ਪ੍ਰਮੋਟ ਕਰਾਂ, ਗੇਮਿੰਗ ਵਾਲੇ ਨੂੰ ਕਰਾਂ ਕਿ ਦੂਜੀ ਨੂੰ ਕਰਾਂ, ਠੀਕ ਆ। ਅਤੇ ਇਹ ਚੀਜ਼ ਹੈਗੀ ਹੈ। ਜੇ ਤੁਹਾਡਾ ਮੋਟੋ ਵਲੋਗਿੰਗ ਚੈਨਲ ਹੈਗਾ ਨਾ, ਜਿੱਦਾਂ ਹੁਣ ਮੇਰਾ ਮੋਟੋ ਵਲੋਗ ਹੈਗਾ, ਅਤੇ ਵੀਰ ਜੀ ਮੈਂ ਮੋਟੋ ਵਲੋਗਿੰਗ ਦੇ ਹੀ ਅਕੋਰਡਿੰਗ ਵੀਡੀਓ ਪਾਉਣੀਆਂ ਵਾ, ਠੀਕ ਆ। ਹੁਣ ਜਿੱਦਾਂ ਵੇਖੋ ਵਿਊ ਦਿਖਾ ਰਿਹਾ ਤੁਹਾਨੂੰ, ਠੀਕ ਆ, ਕੁਛ ਵੀ ਬੋਲਣਾ ਸ਼ੁਰੂ ਕਰ ਦਿਓ ਜੋ ਕਿ ਤੁਹਾਡੇ ਸਬਸਕ੍ਰਾਈਬਰਸ ਜਿਹੜੇ ਵੇਖਦੇ ਪਏ ਆ, ਵਿਊਅਰਸ ਦੇਖਦੇ ਪਏ ਆ, ਉਹਨਾਂ ਨੂੰ ਥੋੜ੍ਹਾ ਮਤਲਬ ਕਿ ਉੱਥੇ ਰੋਕਣ ਦੀ ਕੋਸ਼ਿਸ਼ ਕਰਨ। ਅਤੇ ਇੱਦਾਂ ਹੀ ਹੌਲੀ ਆਪਾਂ ਕੋਸ਼ਿਸ਼ ਕਰਦੇ ਰਹਿਣਾ ਵਾ, ਅਤੇ ਵੀਡੀਓ ਅਪਲੋਡ ਕਰਦੇ ਰਹਿਣਾ, ਅਤੇ ਬਸ ਇੱਕੋ ਚੀਜ਼ ਰੱਖਣੀ ਹੈ। ਜੇ ਮੋਟੋ ਵਲੋਗਿੰਗ ਵਾਲਾ ਚੈਨਲ ਹੈਗਾ ਅਤੇ ਮੋਟੋ ਹੀ ਵੀਡੀਓ ਪਾਉਣੀਆਂ ਵਾ, ਮੋਟੋ ਵਲੋਗ ਦੀਆਂ ਪਾਉਣੀਆਂ, ਅਤੇ ਤੁਹਾਡਾ ਗੇਮਿੰਗ ਚੈਨਲ ਹੈਗਾ ਤਾਂ ਤੁਸੀਂ ਗੇਮਿੰਗ ਦੀ ਵੀਡੀਓ ਪਾਓ। ਸਾਰਾ ਕੁਝ ਸੇਮ ਹੀ ਹੈ, ਬਾਕੀ ਹੋਰ ਕੀ ਚੀਜ਼ ਹੈਗੀ, ਕੈਟਾਗਰੀ ਅਗਰ ਚੇਂਜ ਹੋ ਜਾਂਦੀ ਹੈ ਅਤੇ ਬਾਕੀ ਰਾਹ ਤਾਂ ਸੇਮ ਹੀ ਹੈ ਨਾ, ਇਹੀ ਚੀਜ਼ ਆ, ਠੀਕ ਆ। ਅਤੇ ਬਾਕੀ ਗੱਲ ਵਿਊਜ਼ ਦੀ ਹੈਗੀ ਆ, ਜਦੋਂ ਐਲਗੋਰਿਥਮ ਨੂੰ ਪਤਾ ਲੱਗ ਗਿਆ ਕਿ ਇਹ ਬੰਦਾ ਯਾਰ ਮੋਟੋਸ ਦੀ ਹੀ ਵੀਡੀਓ ਪਾਉਂਦਾ ਜਾਂ ਮੋਟੋ ਵਲੋਗ ਦੀਆਂ ਵੀਡੀਓ ਪਾਉਂਦਾ ਵਾ, ਅਤੇ ਫਿਰ ਐਲਗੋਰਿਥਮ ਕੀ ਕਰਨਾ ਵਾ, ਤੁਹਾਡੇ ਉਹੋ ਜਿਹੇ ਬੰਦਿਆਂ ਨੂੰ ਹੀ ਵੀਡੀਓ ਅੱਗੇ ਪਾਉਣੀਆਂ ਵਾ, ਦਿਖਾਉਣੀਆਂ ਵਾ, ਜਿਹਦੇ ਨਾਲ ਮਤਲਬ ਕਿ ਤੁਹਾਡੇ ਹੋਰ ਜਿਹੜੇ ਬੰਦੇ ਸਬਸਕ੍ਰਾਈਬ ਕਰਨਗੇ, ਹੋਰ ਮਤਲਬ ਕਿ ਬੰਦੇ ਜੁੜਨਗੇ। ਇੱਦਾਂ ਕੰਮ ਕਰਦਾ ਵਾ ਐਲਗੋਰਿਥਮ, ਠੀਕ ਆ। ਅਤੇ ਆਪਣਾ ਤੀਜਾ ਪੁਆਇੰਟ ਜਿਹੜਾ ਹੈਗਾ ਸਭ ਤੋਂ ਵਧੀਆ ਹੈਗਾ ਵਾ, ਅਤੇ ਮੈਨੂੰ ਬਹੁਤ ਵਧੀਆ ਲੱਗਦਾ, ਮੈਂ ਸਾਰਾ ਕੁਝ ਤੁਹਾਨੂੰ ਸ਼ੇਅਰ ਕਰਾਂਗਾ, ਮਤਲਬ ਕਿ ਜੋ ਮੈਂ ਫੀਲ ਕੀਤਾ ਵਾ 30 ਵੀਡੀਓ 'ਚ। ਅਤੇ ਤੀਜਾ ਹੈਗਾ ਵਾ ਮਤਲਬ ਕਿ ਜਿੱਦਾਂ ਯਾਰ ਤੁਸੀਂ ਮੋਟੋ ਵਲੋਗਿੰਗ ਕਰਦੇ ਹੋ, ਠੀਕ ਆ, ਮੈਂ ਮੋਟੋ ਵਲੋਗਿੰਗ ਦੇ ਹੀ ਅਕੋਰਡਿੰਗ ਗੱਲ ਕਰਨੀ ਆ। ਹਾਂ, ਹੁਣ ਜਿੱਦਾਂ ਮੈਂ ਮੋਟੋ ਵਲੋਗ ਕਰਦਾ ਪਿਆ, ਮੈਂ ਨਾਲ ਬੋਲਦਾ ਵੀ ਪਿਆ ਜਾਂ ਪਿੱਛੋਂ ਮਤਲਬ ਕਿ ਵੋਇਸ ਰਿਕਾਰਡ ਕਰਕੇ ਫਿਰ ਮੈਂ ਐਡੀਟਿੰਗ ਕਰਕੇ ਪਾਉਂਦਾ ਪਿਆ, ਪਰ ਮੈਂ ਲੈਂਗੁਏਜ ਕਿਹੜੀ ਯੂਜ਼ ਕਰਦਾ ਪਿਆ, ਮੈਂ ਪੰਜਾਬੀ ਯੂਜ਼ ਕਰਦਾ ਪਿਆ। ਕਿਉਂਕਿ ਮੈਂ ਯਾਰ ਉਹਦੇ ਵਿੱਚ ਕੰਫਰਟੇਬਲ ਹੈਗਾ, ਠੀਕ ਆ। ਅਗਰ ਤੁਸੀਂ, ਮੈਂ ਹਿੰਦੀ ਵੀ ਬੋਲ ਸਕਦਾ, ਲੇਕਿਨ ਕੰਫਰਟੇਬਲ ਮੈਂ ਫੀਲ ਕਰਦਾ ਪਿਆ, ਠੀਕ ਆ, ਤਾਂ ਕਰਕੇ ਮੈਂ ਪੰਜਾਬੀ ਬੋਲਦਾ ਪਿਆ, ਮੈਂ ਕੰਫਰਟੇਬਲ ਫੀਲ ਕਰਦਾ ਪਿਆ। ਜੇ ਤੁਸੀਂ ਇੰਗਲਿਸ਼ 'ਚ ਫੀਲ ਕਰਦੇ ਹੋ ਕੰਫਰਟੇਬਲ, ਤੁਸੀਂ ਇੰਗਲਿਸ਼ ਬੋਲੋ, ਤੁਸੀਂ ਹਿੰਦੀ ਕਰਦੇ ਜੇ ਤਾਂ ਹਿੰਦੀ ਬੋਲੋ, ਜਿਹੜੀ ਲੈਂਗੁਏਜ ਤੁਸੀਂ ਮਤਲਬ ਕਿ ਵਧੀਆ ਬੋਲ ਸਕਦੇ ਹੋ, ਠੀਕ ਆ, ਅਤੇ ਉਹ ਤੁਹਾਡੀ ਆਡੀਅੰਸ ਜਿਹੜੀ ਹੈਗੀ ਆ ਜੁੜ ਜਾਏਗੀ।
ਸਭ ਤੋਂ ਵਧੀਆ ਪੁਆਇੰਟ ਮੈਂ ਤੁਹਾਨੂੰ ਦੱਸਿਆ ਵਾ, ਸ਼ਰਮਾਣਾ ਨਹੀਂ ਆ, ਆਪਣਾ ਬੋਲਣਾ ਸ਼ੁਰੂ ਕਰੋ, ਠੀਕ ਆ। ਕਿਉਂਕਿ ਸਾਡੇ ਕੋਲ ਐਡੀਟਿੰਗ ਸੋਫਟਵੇਅਰ ਹੈਗਾ ਵਾ, ਉਹਦੇ ਵਿੱਚ ਆਪਾਂ ਜੋ ਗਲਤ ਬੋਲਾਂਗੇ ਤਾਂ ਆਪਾਂ ਉਹਨੂੰ ਕੱਟ ਦਾਂਗੇ, ਠੀਕ ਆ। ਅਤੇ ਬੋਲਣਾ ਸ਼ੁਰੂ ਕਰੋ ਮੋਟੋ ਬਲੋਗਿੰਗ ਦੇ ਵਿੱਚ, ਹੌਲੀ ਹੌਲੀ ਫਿਰ ਤੁਸੀਂ ਬੋਲਣਾ ਸ਼ੁਰੂ ਕਰ ਦੋਗੇ। ਆਡੀਅੰਸ ਜਿਹੜੀ ਹੈਗੀ ਹੈ ਸੁਣੇਗੀ, ਵਧੀਆ ਲੱਗੇਗਾ ਉਹਨਾਂ ਨੂੰ, ਕੁਛ ਵਧੀਆ ਮਤਲਬ ਕਿ ਤੁਸੀਂ ਬੋਲੋਗੇ ਅਤੇ ਹੋਰ ਮਤਲਬ ਕਿ ਕਮੈਂਟ ਕਰਨਗੇ, ਭਾਅ ਜੀ ਇਹ ਮੈਨੂੰ ਤੁਹਾਡੀ ਲਾਈਨ ਬਹੁਤ ਵਧੀਆ ਲੱਗੀ ਹੈ, ਠੀਕ ਹੈ, ਤੁਹਾਨੂੰ ਹੋਰ ਇੱਦਾਂ ਦੀਆਂ ਵੀਡੀਓ ਬਣਾ ਕੇ ਦਿਓ, ਇੱਦਾਂ ਹੋ ਜਾਂਦਾ। ਅਤੇ ਹੁਣ ਆਪਾਂ ਗੱਲ ਕਰਦੇ ਹਾਂ ਆਪਣੇ ਚੌਥੇ ਪੁਆਇੰਟ ਦੀ। ਚੌਥੇ ਪੁਆਇੰਟ ਦੇ ਵਿੱਚ ਦੇਖੋ ਯਾਰ, ਤੁਹਾਡਾ ਨਵਾਂ ਚੈਨਲ ਹੈਗਾ, ਠੀਕ ਆ, ਤੁਸੀਂ 0 ਤੋਂ ਸ਼ੁਰੂ ਕੀਤਾ ਅਤੇ ਤੁਸੀਂ ਕੀ ਕਰੋਗੇ, ਤੁਸੀਂ ਯਾਰ ਇੱਦਾਂ ਨਹੀਂ ਮੂੰਹ ਚੁੱਕ ਕੇ ਕੋਈ ਵੀ ਟਾਈਟਲ ਪਾ ਦੇਣਾ, ਲਿਖ ਦੇਣਾ, ਠੀਕ ਆ। ਉਹਦੇ ਨਾਲ ਕੀ ਹੋਏਗਾ ਭਾਅ ਜੀ, ਤੁਹਾਡਾ ਚੈਨਲ ਪਹਿਲਾਂ ਹੀ ਛੋਟਾ ਹੈਗਾ ਵਾ, ਮਤਲਬ ਕਿ ਗਰੋ ਹਜੇ ਹੋਣਾ ਵਾ, ਅਤੇ ਤੁਸੀਂ ਪਹਿਲਾਂ ਹੀ ਮਤਲਬ ਕਿ ਇੱਦਾਂ ਹੀ ਕੁਛ ਵੀ ਲਿਖ ਦੋਗੇ, ਕੁਛ ਵੀ ਮਤਲਬ ਕਿ ਅੱਜ ਮੈਂ ਇੱਥੇ ਚੱਲਾਂ, ਅੱਜ ਮੈਂ ਇਹ ਕਰ ਲਾਂਗਾ, ਕੁਛ ਵੀ ਇੱਦਾਂ ਲਿਖ ਦੋਗੇ, ਉਹਦੇ ਨਾਲ ਕੀ ਹੋਏਗਾ, ਉਹਦੇ ਨਾਲ ਤੁਹਾਡਾ ਟਾਈਟਲ ਜਿਹੜਾ ਹੈਗਾ ਸਟਰੋਂਗ ਨਹੀਂ ਹੈਗਾ। ਟਾਈਟਲ ਅਤੇ ਡਿਸਕ੍ਰਿਪਸ਼ਨ ਦੇ ਵਿੱਚ ਹੀ ਸਾਰੀ ਗੱਲਬਾਤ ਹੈਗੀ ਆ, ਠੀਕ ਆ। ਉਹਦੇ ਨਾਲ ਕੀ ਹੋਏਗਾ, ਤੁਹਾਡਾ ਮਤਲਬ ਕਿ ਚੈਨਲ ਜਿਹੜਾ ਛੋਟਾ ਵਾ ਗਰੋ ਅਪ ਨਹੀਂ ਹੋ ਪਾਏਗਾ। ਕਰਨਾ ਕੀ ਹੈ, ਕਰਨਾ ਇਹ ਹੈਗਾ ਵਾ ਕਿ ਤੁਸੀਂ ਤੁਹਾਡੀ ਕੈਟਾਗਰੀ ਕਿਹੜੀ, ਮੋਟੋ ਵਲੋਗ, ਠੀਕ ਆ। ਤੁਸੀਂ ਆਪਣੇ ਮੋਟੋ ਵਲੋਗ ਦੇ ਅਕੋਰਡਿੰਗ ਕੋਈ ਇਹੋ ਜਿਹਾ ਚੈਨਲ ਵੇਖਣਾ ਵਾ ਜਿਹੜਾ ਗਰੋ ਅਪ ਹੋ ਚੁੱਕਾ ਆ, ਠੀਕ ਆ, ਉਹਦੇ ਨੂੰ ਫੋਲੋ ਕਰਨਾ ਵਾ। ਸਮਝ ਰਹੇ ਨਾ ਗੱਲ ਨੂੰ, ਮਤਲਬ ਕਿ ਉਹਨੂੰ ਫੋਲੋ ਇਹ ਕਰਨਾ ਕਿ ਉਹਦਾ ਟਾਈਟਲ ਜਿੱਦਾਂ ਕਿ ਕਿੱਦਾਂ ਪਾ ਰਿਹਾ ਵਾ, ਕੀ ਪਾ ਰਿਹਾ, ਉਹਦੀਆਂ ਪੁਰਾਣੀਆਂ ਵੀਡੀਓ ਵੇਖਣੀਆਂ ਵਾ, ਠੀਕ ਆ। ਉਸ ਹਿਸਾਬ ਦੇ ਨਾਲ ਤੁਸੀਂ ਵੀਡੀਓ ਬਣਾਉਣੀ ਹੈ, ਉਸ ਹਿਸਾਬ ਦੇ ਨਾਲ ਤੁਸੀਂ ਬੋਲਣਾ, ਸਾਰਾ ਕੁਛ ਆਪਣਾ ਹੀ ਰੱਖਣਾ ਜੇ। ਇਹ ਨਹੀਂ ਕਿ ਤੁਸੀਂ ਬਸ ਕਾਪੀ ਕਰ ਲੈ ਜਾਂ ਇੱਦਾਂ ਕਰ ਲੈ, ਨਹੀਂ, ਬੋਲਣਾ ਤੁਹਾਨੂੰ ਆਪਣੇ ਹਿਸਾਬ ਨਾਲ ਪੈਣਾ, ਠੀਕ ਆ। ਲਿਖਣਾ ਤੁਹਾਨੂੰ ਆਪਣੇ ਹਿਸਾਬ ਨਾਲ ਪੈਣਾ, ਥੋੜ੍ਹਾ ਬਹੁਤ ਚੇਂਜ ਤੁਸੀਂ ਕਰ ਸਕਦੇ ਜੇ। ਅਤੇ ਇਹ ਸਭ ਤੋਂ ਵਧੀਆ ਪੁਆਇੰਟ ਮੈਂ ਤੁਹਾਨੂੰ ਦੱਸਦਾ ਵਾ, ਮਤਲਬ ਕਿ ਟਰੈਂਡ ਨੂੰ ਫੋਲੋ ਕਰਨਾ, ਬਸ ਹੋਰ ਕੁਛ ਨਹੀਂ, ਆਪਣੇ ਵੱਲੋਂ ਨਹੀਂ ਚੱਲਣਾ, ਟਰੈਂਡ ਨੂੰ ਫੋਲੋ ਕਰਨਾ। ਕਿਉਂ, ਕਿਉਂਕਿ ਐਲਗੋਰਿਥਮ ਜਿਹੜਾ ਹੈਗਾ ਵਾ, ਜੇ ਤੁਸੀਂ ਟਰੈਂਡ ਨੂੰ ਫੋਲੋ ਕਰੋਗੇ ਤੁਸੀਂ ਵੀ ਗਰੋ ਅਪ ਕਰੋਗੇ। ਜੇ ਤੁਸੀਂ ਨੋਰਮਲ ਇੱਦਾਂ ਚੱਲੋਗੇ, ਠੀਕ ਆ, ਜਿੱਦਾਂ ਹੁਣ ਪਿੱਛੇ ਲੰਘ ਗਿਆ ਬੰਦਾ, ਤਾਂ ਫਿਰ ਅੱਗੇ ਕੁਛ ਵੀ ਨਹੀਂ ਗਾ। ਇਹ ਚੀਜ਼ ਹੈ ਨਾ, ਟਰੈਂਡ ਨੂੰ ਫੋਲੋ ਕਰਨਾ ਆਪਾਂ, ਅਤੇ ਬਸ, ਅਤੇ ਤੁਸੀਂ ਗਰੋ ਅਪ ਕਰੋਗੇ। ਅਤੇ ਹੁਣ ਆਪਾਂ ਪੰਜਵੇਂ ਪੁਆਇੰਟ ਦੀ ਗੱਲ ਕਰਦੇ ਹਾਂ, ਉਹ ਵੀ ਬੜਾ ਵਧੀਆ ਹੈਗਾ ਵਾ। ਪੰਜਵਾਂ ਪੁਆਇੰਟ ਇਹ ਹੈਗਾ ਜੇ, ਵੇਖੋ ਜੇ ਤੁਸੀਂ ਮੋਟੋ ਵਲੋਗ ਸਟਾਰਟ ਕਰ ਲਈ ਹੈ, ਹੈ ਨਾ, ਜੇ ਇੱਕ ਦਿਨ ਤੁਸੀਂ ਵੀਡੀਓ ਪਾਈ ਆ, 2 ਦਿਨ ਪਾਈ ਆ, ਤੀਜੇ ਦਿਨ ਪਾਈ ਆ, ਚੌਥੇ ਦਿਨ ਯਾਰ ਤੁਸੀਂ ਸੋਚਿਆ ਕਿ ਯਾਰ ਹੁਣ ਵੀਡੀਓ ਮੈਂ ਪਾਉਣੀ ਨਹੀਂ, ਕਿਉਂ ਨਹੀਂ ਪਾਉਣੀ, ਵਿਊ ਤਾਂ ਆਉਂਦੇ ਨਹੀਂ ਪਏ, ਹੈ ਨਾ, ਮਤਲਬ ਕਿ ਜਨਤਾ ਲੋਕ ਵੇਖਦੇ ਨਹੀਂ ਪਏ, ਤਾਂ ਮੈਂ ਵੀਡੀਓ ਨਹੀਂ ਪਾਉਣੀ। ਉਹਦੇ ਨਾਲ ਕੀ ਹੋਏਗਾ ਯਾਰ, ਘੱਟੋ ਘੱਟ ਆਪਣੇ ਆਪ ਨੂੰ 3 ਮਹੀਨੇ ਦਿਓ, 90 ਦਿਨ, ਕਿਉਂਕਿ 90 ਦਿਨਾਂ ਦੇ ਅੰਦਰ ਅੰਦਰ ਪਤਾ ਕੀ ਹੋਣਾ ਵਾ, ਜਿਹੜਾ YouTube ਦਾ ਐਲਗੋਰਿਥਮ ਹੈਗਾ ਵਾ, ਉਹਨੇ ਸਾਨੂੰ ਨਹੀਂ, ਮਤਲਬ ਕਿ ਤੁਹਾਨੂੰ, ਮੈਨੂੰ, ਜਿਹੜਾ YouTube 'ਤੇ ਚੈਨਲ ਜਿਹਦਾ ਵੀ ਹੈਗਾ ਵਾ, ਉਹਨੇ ਉਹਨੂੰ ਐਨਾਲਾਈਜ਼ ਕਰਕੇ ਫਿਰ ਉਹਨੇ ਤੁਹਾਨੂੰ ਇੱਕ ਡਾਟਾ ਦੇ ਦੇਣਾ ਕਿ ਹਾਂਜੀ ਇੰਨੇ ਵਜੇ ਵੀਡੀਓ ਅਪਲੋਡ ਕਰਿਆ ਕਰੋ, ਇਹ ਤੁਹਾਡੀ ਆਡੀਅੰਸ ਹੈਗੀ ਹੈ, ਇਹ ਮਤਲਬ ਕਿ ਤੁਹਾਨੂੰ, ਮਤਲਬ ਕਿ ਇੱਥੇ ਮਤਲਬ ਕਿ ਇੰਨਾ ਵੋਚ ਟਾਈਮ ਤੁਹਾਨੂੰ ਮਿਲਦਾ ਪਿਆ ਵਾ, ਸਾਰਾ ਕੁਛ ਮਤਲਬ ਕਿ ਉਹਨੇ ਐਨਾਲਾਈਜ਼ ਕਰਕੇ ਤੁਹਾਨੂੰ ਦੱਸ ਦੇਣਾ। ਅਤੇ ਉਹ ਐਨਾਲਾਈਜ਼ ਦਾ ਮਤਲਬ ਕਿ ਇੰਨਾ ਵਧੀਆ ਚੀਜ਼ ਹੈਗੀ ਹੈ ਕਿ ਹਜੇ ਵੀ ਮੈਂ ਇੱਕ ਗੱਲ ਦੱਸਾਂ, ਹਜੇ ਮੇਰੀ ਵੀਡੀਓ ਜਿਹੜੀ ਹੈਗੀ ਹੈ ਪ੍ਰੋਸੈਸਿੰਗ 'ਚ ਹੈਗੀਆਂ ਸਾਰੀਆਂ, ਕੁਛ ਐਨਾਲਾਈਜ਼ਿੰਗ ਨਹੀਂ ਹੋਇਆ, ਪਰ ਇੱਕ ਐਜ਼ ਏ ਐਕਸਪੀਰੀਅੰਸ ਮੈਂ ਤੁਹਾਨੂੰ ਦੱਸ ਸਕਦਾ, ਕਿਉਂਕਿ ਮੇਰਾ ਪਹਿਲਾ ਚੈਨਲ ਨਹੀਂ ਹੈਗਾ YouTube 'ਤੇ, ਮੇਰੇ ਹੋਰ ਵੀ ਕਈ ਚੈਨਲ ਹੈਗੇ ਆ ਜਿਹਨੇ ਮਤਲਬ ਕਿ ਬੰਦ ਹੋ ਗਏ, ਮੈਂ ਫਿਰ ਆਇਆ, ਨਵਾਂ ਚੈਨਲ ਖੋਲ੍ਹਿਆ, ਫਿਰ ਆਇਆ ਵਾਪਸ। ਅਤੇ ਐਨਾਲਾਈਜ਼ ਮਤਲਬ ਕਿ ਫਿਰ ਇੱਦਾਂ ਹੈਗਾ ਕਿ ਫਿਰ YouTube ਜਿਹੜਾ ਤੁਹਾਨੂੰ ਹੋਰ ਪੁਸ਼ ਕਰੇਗਾ, ਤੁਹਾਨੂੰ ਸਿੱਖਣ ਨੂੰ ਮਿਲੇਗਾ, ਮਤਲਬ ਕਿ ਜਦੋਂ ਉਹਨੇ ਸਾਰਾ ਕੁਛ ਡਾਟਾ ਤੁਹਾਡਾ ਐਨਾਲਾਈਜ਼ ਕਰਕੇ ਤੁਹਾਨੂੰ ਅੱਗੇ ਪੇਸ਼ ਕਰਨਾ ਵਾ, ਅਤੇ ਇਹ ਚੀਜ਼। ਅਤੇ ਬਾਕੀ 6ਵੇਂ ਪੁਆਇੰਟ ਦੀ ਆਪਾਂ ਹੁਣ ਗੱਲ ਕਰਦੇ ਹਾਂ। 6ਵੇਂ ਪੁਆਇੰਟ ਦੇ ਉੱਤੇ ਸਭ ਤੋਂ ਵਧੀਆ ਜਿਹੜੀ ਚੀਜ਼ ਮੈਨੂੰ ਲੱਗੀ ਹੈ, ਜਿਹੜੀ ਮੈਂ ਸਿੱਖੀ ਹੈ 30 ਵੀਡੀਓ ਦੇ ਬਾਅਦ, ਜਿਹੜਾ ਮਤਲਬ ਕਿ ਮੇਰਾ ਐਕਸਪੀਰੀਅੰਸ ਹੈਗਾ ਵਾ, ਇਹ ਹੈਗਾ ਵਾ ਕਿ ਤੁਸੀਂ ਇੱਕ ਹੀ ਚੀਜ਼ ਬਾਰ-ਬਾਰ ਨਹੀਂ ਕਰਨੀ। ਮੇਰੇ ਕਹਿਣ ਦਾ ਮਤਲਬ ਹੈਗਾ ਕਿ ਜਿੱਦਾਂ ਹੁਣ ਤੁਸੀਂ ਯਾਰ ਇੱਕ ਵੀਡੀਓ ਪਾਤੀਆਂ, 2 ਪਾਤੀਆਂ, 3 ਪਾਤੀਆਂ, ਠੀਕ ਆ, ਇੱਕੋ ਚੀਜ਼ ਮਤਲਬ ਕਿ ਇੱਕੋ ਵਰਗੀਆਂ, ਮਤਲਬ ਕਿ ਇੱਕੋ ਜਿਹੀਆਂ ਵੀਡੀਓ ਬਣਾਓਗੇ ਅਤੇ ਪਾਈ ਜਾਂਦੇ ਹੀ, ਅਤੇ ਤੁਹਾਨੂੰ ਪਤਾ ਲੱਗਦਾ ਵਾ ਕਿ ਯਾਰ ਉੱਤੇ ਮੇਰੇ 'ਤੇ 10 ਵੀਊ ਆਉਂਦੇ, ਕਿਸੇ 'ਤੇ 40 ਵੀਊ ਆਉਂਦੇ, ਕਿਸੇ 'ਤੇ 100 ਵੀ ਨਹੀਂ ਪਹੁੰਚਦਾ ਪਿਆ, ਕਿ ਨਹੀਂ। ਅਤੇ ਤਾਂ ਤੁਸੀਂ ਕਰਕੇ ਨਾ ਮਤਲਬ ਕਿ ਚੇਂਜ ਕਰਨਾ ਉਹਨੂੰ ਸਿਸਟਮ ਆਪਣਾ, ਮਤਲਬ ਕਿ ਵੀਡੀਓਜ਼ ਤੁਸੀਂ ਬਣਾਉਣੀਆਂ ਵਾ ਲੇਕਿਨ ਥੋੜ੍ਹੀ ਡਿਫਰੈਂਟ, ਅਲੱਗ ਤਰੀਕੇ ਨਾਲ। ਮੈਂ ਤੁਹਾਨੂੰ ਇਹ ਨਹੀਂ ਕਹਿ ਸਕਦਾ ਕਿ ਯਾਰ ਇੱਕ ਪਰਫੈਕਟ, ਮਤਲਬ ਕਿ ਮੇਰੀ ਵੀਡੀਓ ਵੇਖ ਲਓ, ਮੈਂ ਜ਼ਿਆਦਾ ਐਡੀਟਿੰਗ ਕਰਦਾ, ਮੈਂ ਇਹਦੇ ਵਿੱਚ ਨਹੀਂ ਕਰਦਾ ਪਿਆ, ਕੁਛ ਖਮ ਨਹੀਂ, ਸਾਰੀ ਵੀਡੀਓ ਰੋ ਰੱਖੀ ਹੋਈ ਹੈ। ਕਿਉਂ, ਕਿਉਂਕਿ ਮੈਂ ਸੋਚਦਾ ਕਿ ਯਾਰ ਜਿੰਨੀ ਵੀਡੀਓ ਰੋ ਹੋਵੇ, ਵਧੀਆ ਹੋਵੇ, ਅਤੇ ਮੈਨੂੰ ਲੱਗਦਾ ਕਿ ਮੇਰਾ ਚੈਨਲ ਗਰੋ ਹੋ ਸਕਦਾ, ਠੀਕ ਆ। ਅਤੇ ਮੈਂ ਬਾਕੀ ਕੋਸ਼ਿਸ਼ ਕਰਦਾ ਪਿਆ, ਮੈਂ ਕਿੰਨੇ ਕੁ ਕੱਟ ਲਾਏ ਇੱਥੇ, ਤੁਸੀਂ ਅਗਰ ਪੂਰੀ ਵੀਡੀਓ ਵੇਖੋ ਇਹਨੂੰ, ਤਾਂ ਮੈਂ ਕਿੰਨੇ ਕੁ ਕੱਟ ਲਾਏ, ਮੈਂ ਕੋਈ ਕੱਟ ਨਹੀਂ ਲਾਇਆ, ਕੁਛ ਨਹੀਂ ਆ, ਰੋ ਵੀਡੀਓ ਚੱਲਦੀ ਵੀ ਆ, ਸਾਰਾ ਕੁਛ ਰੋ ਹੈਗਾ ਵਾ, ਕੁਛ ਨਹੀਂ ਗਾ। ਇਹ ਚੀਜ਼ ਹੈਗੀ ਹੈ ਕਿ ਮੈਂ ਸੋਚਦਾ ਵਾ ਕਿ ਯਾਰ ਮੈਂ ਥੋੜ੍ਹਾ ਕੁਛ ਡਿਫਰੈਂਟ ਟਰਾਈ ਕਰਾਂ, ਲੇਕਿਨ ਡਿਫਰੈਂਟ ਟਰਾਈ ਕਰਨ ਤੋਂ ਬਾਵਜੂਦ ਇੱਕ ਚੀਜ਼ ਹਮੇਸ਼ਾ ਯਾਦ ਰੱਖਣੀ ਹੈ ਕਿ ਜੋ ਚੀਜ਼ ਟਰੈਂਡਿੰਗ 'ਚ ਚੱਲਦੀ ਪਈ ਹੈ, ਮੈਂ ਉਹਨੂੰ ਫੋਲੋ ਕਰਦਾ ਪਿਆ, ਇਹ ਚੀਜ਼ ਹੈ। ਅਤੇ ਜਿਹੜੇ ਮੇਰੇ ਭਰਾ ਨੇ ਇੱਥੋਂ ਤੱਕ ਵੀਡੀਓ ਵੇਖ ਲਈ ਹੈ, 9 ਮਿੰਟ ਕੁਛ ਸੈਕਿੰਡ ਹੋ ਗਏ ਆ, ਠੀਕ ਆ,
ਤੇ ਮੈਨੂੰ ਹੁਣੇ ਸਬਸਕ੍ਰਾਈਬ ਕਰੋ ਤੇ ਹੁਣੇ ਕਮੈਂਟ ਮਾਰੋ ਕਿ ਵੀਰ ਜੀ ਮੈਂ ਤੁਹਾਡੀ ਵੀਡੀਓ ਵੇਖ ਲਈ ਆ, ਸਾਰਾ ਕੁਛ ਕਰ ਲਿਆ। ਇੱਦਾਂ ਵੇਖੋ ਮੈਂ ਕਿੱਦਾਂ ਗੱਲ ਕਰਦਾ ਪਿਆ। ਮੈਂ ਸਟਾਰਟਿੰਗ ਦੇ ਵਿੱਚ ਮਤਲਬ ਕਿ ਤੁਹਾਨੂੰ ਕਿਹਾ ਸਬਸਕ੍ਰਾਈਬ ਕਰ ਦਿਓ, ਨਹੀਂ। ਵੇਖੋ ਮੈਂ ਸਟਾਰਟਿੰਗ ਦੇ ਵਿੱਚ ਤੁਹਾਨੂੰ ਜੋ ਚੀਜ਼ ਚਾਹੀਦੀ ਸੀ, ਜੋ ਮੈਂ ਐਕਸਪੀਰੀਅੰਸ ਕੀਤਾ, ਸਾਰਾ ਕੁਛ ਦੱਸਿਆ, ਠੀਕ ਆ। ਜਦੋਂ ਮੇਰੀ ਲਾਸਟ ਵੀਡੀਓ ਮਤਲਬ ਕਿ ਹੁਣ 1 ਮਿੰਟ ਦੀ ਰਹਿ ਗਈ ਹੈ ਨਾ, ਤੇ ਮੈਂ ਤੁਹਾਨੂੰ ਕੀ ਕਹਿ ਰਿਹਾ ਇੱਥੋਂ ਤੱਕ ਇੱਦਾਂ ਤੁਹਾਨੂੰ ਗੱਲਬਾਤ ਕਰਨੀ ਪੈਣੀ ਆ, ਇੱਦਾਂ ਤੁਹਾਨੂੰ ਸਮਝਣਾ ਪੈਣਾ, ਇੱਦਾਂ ਤੁਹਾਨੂੰ ਅੱਗੇ ਮਤਲਬ ਕਿ ਗੱਲਬਾਤ ਮੇਰੇ ਨਾਲ ਕਰਨੀ ਪੈਣੀ ਹੈ ਜਿੱਦਾਂ ਤੁਸੀਂ ਯਾਰ ਕਿਸੇ ਯਾਰ ਦੋਸਤ ਨਾਲ ਗੱਲ ਕਰਦੇ ਪਏ। ਹੁਣ ਯਾਰ ਤੁਸੀਂ ਇੱਥੇ ਤੱਕ ਵੀਡੀਓ ਵੇਖ ਲਈ ਹੈ, ਜਾਂ ਹੁਣ ਭਰਾ ਨੂੰ ਸਬਸਕ੍ਰਾਈਬ ਕਰ ਦਿਓ, ਠੀਕ ਆ। ਅਤੇ ਮਿਲਦੇ ਆ ਇੱਦਾਂ, ਇਹ ਚੀਜ਼ ਹੈਗੀ ਆ, ਠੀਕ ਆ। ਤੁਹਾਨੂੰ ਇੱਦਾਂ ਚੱਲਣਾ ਪੈਣਾ ਵਾ, ਹੌਲੀ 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 ਕਰਕੇ। ਅਤੇ ਮੇਰਾ ਇੱਕ ਚੀਜ਼ ਹੋਰ ਹੈਗੀ ਆ, ਜਿਹੜੇ ਨਵੇਂ ਚੈਨਲ ਤੁਹਾਡਾ ਹੈਗਾ ਵਾ, ਠੀਕ ਆ, ਕੁਛ ਸ਼ੇਅਰ ਨਾ ਕਰੋ ਆਪਣੇ ਨਵੇਂ ਚੈਨਲ ਤੋਂ ਕਿਸੇ ਨੂੰ ਕਿ ਵਟਸਐਪ 'ਤੇ ਪਾ ਤਾ ਜਾਂ ਇੱਧਰ ਉੱਧਰ ਪਾ ਤਾ, ਨਹੀਂ। ਤੁਸੀਂ ਆਪਣੇ ਆਪ ਨੂੰ ਬਾਹਰ ਹਾਈਡ ਕੱਢ ਕੇ ਰੱਖਣਾ ਵਾ, ਕੰਮ ਕਰੀ ਜਾਣਾ ਆਪਣੇ ਉੱਤੇ, ਵੀਡੀਓ ਅਪਲੋਡ ਕਰੀ ਜਾਣੀਆਂ ਵਾ, ਠੀਕ ਆ। ਸ਼ੇਅਰਿੰਗ ਨਹੀਂ ਕਰਨੀ, ਕਿਉਂਕਿ ਜਿਹੜਾ ਐਲਗੋਰਿਥਮ ਹੈਗਾ, ਸਿਸਟਮ ਹੈਗਾ, ਉਹ ਵੇਖਦਾ ਵਾ ਕਿ ਯਾਰ ਇਹ ਬੰਦਾ ਆਪਣੀ ਵੀਡੀਓ ਹੀ ਸ਼ੇਅਰ ਕਰੀ ਜਾਂਦਾ, ਫਿਰ ਯਾਰ ਗਰੋਥ ਘੱਟ ਹੁੰਦੀ, ਇਹ ਚੀਜ਼ ਹੈਗੀ। ਅਤੇ ਹੁਣ ਸਮਾਂ ਹੈਗਾ ਵਾ ਮੇਰਾ ਵੀਡੀਓ ਖ਼ਤਮ ਕਰਨ ਦਾ, ਅਤੇ ਕੱਲ੍ਹ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ, ਅਤੇ ਕਮੈਂਟ ਕਰਕੇ ਦੱਸਣਾ ਕਿੱਦਾਂ ਦਾ ਲੱਗਾ। ਓਕੇ ਬ్రో, ਟੇਕ ਕੇਅਰ, ਬਾਏ, ਮਿਲਦੇ ਕੱਲ੍ਹ।